ਕਹਿੰਦੇ ਬਿਰਕਾ ਦਾ ਮੁੰਡਾ ਖੇਡਦੇ ਮੈਦਾਨ ਅੰਦਰ ਵੀ ਖੇਡਦਾ ਕ੍ਰਿਕਟ ਤੋਂ ਪਹਿਲੀ ਬਾਲ ਪਾਈ ਹੋਵੇ ਛੱਕਾ ਪੈਂਦਾ ਦੇਖ ਤਾੜੀ ਲੋਕਾਂ ਨੇ ਬਜਾਈ ਹੋਵੇ ਦੂਜੀ ਬਾਲ ਉੱਤੇ ਡੰਡਾ ਪੱਟ ਕੇ ਪਲੇਅਰ ਦਾ ਜਦੋਂ ਆਣ ਕੇ ਵਿਕਟ ਉੱਤੇ ਖੜਦਾ ਵੀ ਫੇਰ ਗੁਰ ਗੱਭਰੂ ਦਾ ਜਗਾ ਹੋਟਲੇ ਵਾਲਾ ਤੇ ਸ਼ੇਰੋ ਕਹਾੜੀ ਕੋਲ ਸੁਗੇ ਵਾਲੇ ਨਾ ਸਾਹਮਣੇ ਵੇਖੋ ਖੇਡ ਮੈਦਾਨ ਦੇ ਵਿੱਚ ਨਾ ਹੋਟਲੇ ਦੀ ਧਰਤੀ ਦਾ ਵੀ ਜਗਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੈ ਵੀ ਐਵੇਂ ਨੀ ਮਾਪਿਆਂ ਨੂੰ ਮਾਣ ਤੇ ਪੁੱਤ ਦਾ ਅਗਲੇ ਨਾਮ ਵੀ ਐਂਡ ਦੁਨੀਆਂ ਦੇ ਕੋਨੇ ਕੋਨੇ ਦੇ ਵਿੱਚ ਹੈ ਤੇ ਸਾਹਮਣੇ ਜਿਹੜਾ ਸਟ੍ਰੈਂਥ ਤੇ ਬੰਦਾ ਇਹਨੇ ਸਾਊਥ ਅਫਰੀਕਾ ਵਿੱਚ ਦੁਨੀਆਂ ਲੁੱਟ ਲਈ ਇਹਨੇ ਸਾਊਥ ਅਫਰੀਕਾ ਦੇ ਵਿੱਚ ਦੁਨੀਆਂ ਲੁੱਟ ਲਈ ਨਾ ਦੀਵਾਨ ਵੀ ਪੱਲੇ ਕਹਿੰਦੀ ਧਰਤੀ ਦਾ ਇੱਧਰ ਖੇਡ ਮੈਦਾਨ ਦੇ ਵਿੱਚ ਬਾਲ ਕਰ ਰਿਹਾ ਸਾਹਮਣੇ ਦੇਖੋ ਜੱਗਾ ਕਹਿੰਦੇ ਨਾਇਆ ਖੇਡ ਮੈਦਾਨ ਦੇ ਵਿੱਚ ਉਸਤਾਦ ਕਹਿੰਦੀ ਦੁਨੀਆ ਕਾਸਤੋ ਦਾ ਵੀ ਇਹ ਗੁਰੂ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਵੀ ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ ਵੀ ਮਿਹਨਤਾਂ ਦੇ ਬਿਨਾਂ ਕੋਈ ਮਹਾਨ ਹੁੰਦਾ ਨਹੀਂ ਵੀ ਅੱਜ ਨਾ ਬਣੇ ਤੇ ਨਾਲੇ ਕੱਲ ਨਾ ਬਣੇ ਵੀ ਦਾਂ ਵਿੱਚ ਸਿੱਖੇ ਬਿਨਾਂ ਗੱਲ ਨਾ ਬਣੇ ਵੀ ਦਾਂ ਵਿੱਚ ਸਿੱਖੇ ਬਿਨਾਂ ਗੱਲ ਨਾ ਬਣੇ ਉਧਰ ਧੰਨਵਾਦ ਹੈ ਸਾਡੇ ਯਾਰ ਮੱਥੇ ਜੋੜੀ ਦਾ ਲੋਸਰੇ ਦੀ ਬਾਲ ਹੈ ਤੇ ਦੀਵਾਨ ਹੈ ਪੱਲੋ ਗਿਆ ਦਾ ਐਰ ਕਹਿੰਦੇ ਜੱਗਾ ਹੋੜਲੇ ਵਾਲਾ ਹੈ ਬੱਲੋ ਕੇ ਵਾਲਾ ਮਾਰੇ ਹੋਣਗੇ ਹੋਰ ਨੂੰ ਮਾਰੇ ਹੋਣਗੇ ਅੱਜ ਜੱਗੇ ਨੂੰ ਮਾਰ ਤੈਨੂੰ ਮੈਂ ਧਾ ਮੰਨਾ ਵੀ ਬੱਲੋ ਗਿਆ ਪਿੰਡ ਰਾਜਪੂਤ ਪਰਿਵਾਰ ਦਾ ਕਹਿੰਦੇ ਤੇ ਕਹਾਉਂਦੇ ਬੋਲਰਾਂ ਨੂੰ ਛੱਕੇ ਮਾਰਨਾ ਵੀ ਇਹਨੂੰ ਕੌਣ ਨਹੀਂ ਉਜਾੜਦਾ ਨਾਮ ਕਾਸਕੋ ਚ ਬੋਲੇ ਬੱਲੋ ਕੇ ਦੇ ਦੀਵਾਨ ਦਾ ਨਾਮ ਕਾਸਕੋ ਚ ਬੋਲੇ ਚਾਰ ਹੈ ਲੈ ਜੱਗੇ ਤਗੜਾ ਹੋ ਜਾ ਪਾਣੀ ਪੁਲ ਤੋਂ ਲੰਘ ਚੁੱਕੇ ਹੈ ਤੇ ਐਨ ਕਹਿੰਦੇ ਰਾਜਪੂਤ ਨੇ ਵੀ ਕਹਿੰਦੇ ਉਡਾਰ ਭਰ ਲਈ ਹੈ ਹੁਣ ਕਹਿੰਦਾ ਜਿੱਥੇ ਮਰਜ਼ੀ ਪਾ ਲੈ ਰੱਖਣਾ ਤੈਨੂੰ ਬਾਹਰ ਹੀ ਹੈ ਮੈਂ ਛੇੜੋ ਕਹਾਣੀ ਕੌਣ ਸੁਖੀ ਵਾਲੇ ਸਾਹਮਣੇ ਵੇਖੋ ਜੱਗਾ ਕਹਿੰਦੇ ਖੇਡ ਰਾਮ ਜੀ ਹੋੜਲੇ ਦੀ ਧਰਤੀ ਦਾ ਨਾ ਬਾਲ ਵੇਖੋ ਜੱਗਾ ਹੋੜਲੇ ਵਾਲਾ ਵੀ ਬਿਰਕ ਪਰਿਵਾਰ ਦੀ ਸੁਲਤਾਨ ਹੈ ਤੇ ਪਾਪੂ ਗਲੇ ਨੂੰ ਜਿਹੜੇ ਮਾਸ ਦੀ ਝੇੜ ਮਿਲਦੀ ਹੈ ਤੇ ਇਹਦੇ ਕੋਲੇ ਕਾਸਕੋ ਦੀ ਹੈ ਵੇਖੋ ਖੇਡ ਮੈਦਾਨ ਦੇ ਵਿੱਚ ਰਹਿ ਕਹਿੰਦੇ ਚਾਰ ਦਾ ਵਾਧਾ ਆ ਦੀਵਾਨ ਕਹਿੰਦੇ ਬੱਲੇ ਕਹਿੰਦੀ ਧਰਤੀ ਦਾ ਸਰਦਾਰ ਹੀਰਾ ਸਿੰਘ ਨੇ ਘਰ ਦਾ ਪੁੱਤ ਵੀ ਇਹ ਬੱਲੇ ਬੱਲੇ ਕਰਵਾ ਰਿਹਾ ਰਹਿ ਕਹਿੰਦੇ ਚਾਰ ਦਾ ਵਾਧਾ ਨਾ ਦੀਵਾਨ ਕਹਿੰਦੇ ਬੱਲੇ ਕਹਿੰਦਾ ਵੀ ਖੇਡ ਮੈਦਾਨ ਦੇ ਵਿੱਚ ਕਰ ਚੁੱਕੇ ਆ ਜਿਹੜੇ ਦੀਵਿਆਂ ਦੀ ਲੋ ਥੱਲੇ ਪੜਦੇ ਤੇ ਉਹ ਅੱਖ ਨੂੰ ਪ੍ਰੋਫੈਸਰ ਬਣਦੇ ਆ ਉਹ ਕੋਈ ਕੰਮ ਨੀ ਦੁਨੀਆਂ ਤੋਂ ਵੱਖਰੇ ਕਰਦੇ ਤੇ ਕੰਮ ਨੂੰ ਵੱਖਰੇ ਤਗੜਾ ਕਰਦੇ ਆ ਮੱਛੀ ਵਾਂਗੂ ਜਿਹੜਾ ਪੱਤਣ ਚੱਟ ਕੇ ਮੁੜਦਾ ਏ ਤੇ ਕਾਮਯਾਬੀ ਲਈ ਪਹਿਲਾਂ ਬੰਦੇ ਪੁੱਠੇ ਆ ਤੇ ਤੁਰਦਾ ਏ ਜੋ ਕਰਦਾ ਰਹਿੰਦਾ ਢੇਡਾਂ ਤੇ ਉਹ ਉੱਥੇ ਹੀ ਰਹਿੰਦਾ ਏ ਔਰ ਪੁੱਛਦਾ